खुश आमदीद दोस्तों, आप सबका स्वागत है। मैं हूं डॉक्टर इश्तियाक अहमद। आज है 29 जून 2023 और इत्तेफाक से मैं, आप देख रहे हैं, मेरे साथ बैठे हैं सरदार अवनिंदर सिंह मुच्छल जो मेरे होस्ट हैं। मैं इस वक्त हैदराबाद में हूँ, हैदराबाद दक्कन में, जिसका हिस्ट्री में बड़ा जिक्र है। ये निज़ाम ऑफ हैदराबाद, उससे पहले मुग़लों का ये एक मेजर प्रोविंस था। अब ये हिंदुस्तान की बड़े शहरों में से एक है और इसका सबसे बड़ा करेक्टरिस्टिक ये है कि इसकी पॉपुलेशन 65% मुस्लिम है। इट्स द ओनली मुस्लिम मेजॉरिटी सिटी इन इंडिया। क्यों जी? जी बिल्कुल ऐसे ही है। जी हाँ सर, आप बताएं। देखें, अवनिंदर जी जो हैं, इनका ख़ानदान हमारे बिल्कुल लाहौर के करीब गुजरांवाले से है और 47 में जो वो एक बंटवारा हुआ और लोगों को अपने घर बार छोड़ के भागना पड़ा, तो इनका ख़ानदान गुजरांवाले के पास इनकी अपना राइस डी हस्किंग मिल थी। यानी ये चावलों को वो साफ सूफ करके तो बेचते थे, वहाँ से ये लुटे। और फिर बताते हैं, मैं सरदार जी तुसी हुण खुद दसो, पंजाबी च या उर्दू च या हिंदी, जिस तरह भी दिल करे मैं हिंदुस्तान में। मिक्स यूज़ कर हाँ जी लाँगा। करो। हाँ जी, हाँ जी, 47 दी पार्टीशन तो बाद जी साढ़े फादर ते ग्रैंड फादर दी उत्थे राइस मिल हुंदी सी। ठीक है, वालिद मेरे गुजरांवाला तो ठीक है, ते वालदा मेरी कामोकी काम पिंड ओके तो, तो वाह जी वाह, ते उत्थों फिर मतलब सारे खाली हाथ, कुछ ठीक है, हाँ फैमिली दे मेंबर्स उत्थे लूज भी कीते, ठीक ते है, जिन्हें बच गए ठीक, वो उतों कैंपा चो होंदे हुए ओह दिल्ली, दिल्ली तो नागपुर, नागपुर तो वर्धा। वर्धा, हाँ अच्छा, वर्धा एक छोटा जिहा शहर है नागपुर के नेड़े। महाराष्ट्र च, गांधी जी का उत्थे आश्रम है, उन्हों का बेस हुंदा सी, अच्छा, हाँ अजे भी वर्धा, उत्थे बिल्कुल उन्हों का मैं कह रहा, आश्रम है। हाँ उन्हों की वर्धा एजुकेशनल स्कीम भी सी। एग्जैक्टली। अच्छा, ते उतों होंदे हुए वेखो किस्मत ने जिथे लियाना होंदा जी हैदराबाद पहुंचे असी। जी ते साढ़े वालिद साहब नू सिवाए चौलां तो कुछ काम आउंदा ही नहीं सी। ठीक है, इत्थे आ के उन्होंने फिर अमृतसर जा के चौल लै कुछ मन। 7 दिन लगते सन गड्डी ते अमृतसरों हैदराबाद आउण वाह दा। जी वाह, वाह जी वाह, ओ दिनां दा इन्ना डिस्टेंस टाइम हुंदा सी। उतों चौल लिया के एक रेड़ा लाया इतने हैदराबाद शहर है। रेड़ा लाया। हाँ इमेजिन रेड़ा कहते मालक सन अपना ए, राइस ए, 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 मिल लाइफ दे। ए, ए, ए हाँ लाइफ दिया होंदिया ने वेखो अप्स एंड डाउनस, दैट्स करेक्ट, कितने मालक ते कितने आके सड़क के उत्ते रेड़ा। ठीक है, फिर बासमती चौल सन उन्होंने ब्रांड करना स्टार्ट किया। वाह वाह, घर साड़ी वालदा वो दो दो सेर दे थैले पैकेट भर दे थैले भर दे सन, और उत्ते टेलीफोन मार्का बना के ठीक है, चौलों की ब्रांडिंग स्टार्ट की वाह उन्होंने। जी वाह, चौल फिर उतों हौली हौली निज़ाम दी फैमिली नू सप्लाई करने स्टार्ट किए। ठीक है, बिजनेस उत्थे वधा गया, एक रेड़े तो दो रेड़े होए, ठीक है, दो रेड़े तो उत्थे नेड़े दुकान ले ली। वाह जी वाह, दुकान तो बाद फिर मतलब टाइम दे हिसाब नाल बिजनेस वधा चला गया। ठीक है, साड़ी जनरेशन्स जिहड़ियां इत्थे जिहड़ी पैदाइश हैगी है, जी ते असी लोग स्लोली ब्रांच आउट हो गया इनटू मैन्युफैक्चरिंग। मैन्युफैक्चरिंग, ठीक है, मैन्युफैक्चरिंग भी इस करके कि फादर दी दुकान तो बिस्किट दी फैक्ट्रियां नू मटीरियल जाता सी, ठीक है, तो वो मटीरियल दे पैसे नहीं सन मिल रहे थे। एक फैक्ट्री वाले ने आख्या साढ़े को बिस्कुट लैके बेच लो ओह अच्छा, अपने पैसे इस तरह रिकवर पूरे करने कर लो, वास्ते, ठीक है, और नाल असी अपना बिस्कुट बेचना स्टार्ट किया। ठीक है, फिर हौली हौली उन्हां दे कोल ही अपनी प्रोडक्शन बनवानी स्टार्ट की। वाह जी असी वाह, अपना रॉ मटीरियल लै जाते सी ठीक है, उत्थे बना के, ते वो फिर करते करते ब्रांड बन गई, वाह जी वाह, अपनी फैक्ट्रियां ला लिया। फिर ठीक है, ते अपनी फैक्ट्रियां इंडिया दे विच की सी शुरू तो ही इंपोर्ट
ਬੈਨ ਹੁੰਦੀ ਸੀ ਠੀਕ ਹੈ ਬਾਹਰ ਦੀਆਂ ਮਸ਼ੀਨਾਂ ਗਵਰਨਮੈਂਟ ਅਲਾਓ ਨਹੀਂ ਸੀ ਕਰਦੀ ਠੀਕ ਹੈ ਅਤੇ ਇਸ ਕਰਕੇ ਸਾਨੂੰ ਆਪਣੀ ਲੋਕਲ ਮਸ਼ੀਨਾਂ ਬਣਾਉਣੀਆਂ ਪਈਆਂ ਇਹ ਤਾਂ ਬੜਾ ਅੱਛਾ ਹੈ ਅੱਛਾ ਜਿਹੜੀ ਮਸ਼ੀਨ ਮੈਂ ਲੈ ਕੇ ਫੈਕਟਰੀ ਲਾਈ ਜੀ ਉਹ ਪੰਜਾਬ ਦੇ ਪਟਿਆਲੇ ਸ਼ਹਿਰ ਤੋਂ ਉਹ ਮਸ਼ੀਨ ਚੱਲੀ ਨਹੀਂ ਅੱਛਾ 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 ਉਹ ਚੱਲੀ ਨਹੀਂ ਉਹਨੂੰ ਚਲਾਉਂਦੇ ਚਲਾਉਂਦੇ ਮਿਸਤਰੀ ਬਣ ਗਿਆ ਮਿਸਤਰੀ ਤੋਂ ਹੌਲੀ ਹੌਲੀ ਟੈਕਨੀਕਲ ਵਰਕ ਬਣ ਗਿਆ ਵਾਹ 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 ਠੀਕ ਹੈ ਫਿਰ ਅਸੀਂ ਜਦੋਂ ਬਿਸਕਿਟ ਬਣਾਉਂਦੇ ਹੈਗੇ ਸੀ ਅਤੇ ਆਪਣੀਆਂ ਮਸ਼ੀਨਾਂ ਆਪ ਬਣਾਉਂਦੇ ਸੀ ਕਿਉਂਕਿ ਇੰਪੋਰਟ ਅਲਾਓ ਨਹੀਂ ਸੀ ਹੁੰਦਾ ਠੀਕ ਹੈ ਸਾਡਾ ਰੈਫਰੈਂਸ ਇਹ ਹੀ ਹੁੰਦਾ ਸੀ ਪਹਿਲਾਂ ਮੈਗਜ਼ੀਨਸ ਤੋਂ ਦੇਖੋ ਠੀਕ ਹੈ ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਟਰੈਵਲਿੰਗ ਅਲਾਓ ਹੋਈ ਠੀਕ ਹੈ ਸਾਨੂੰ ਟਰੈਵਲਿੰਗ ਵੀ ਇੰਨੀ ਮੁਸ਼ਕਲ ਹੁੰਦੀ ਸੀ ਗਵਰਨਮੈਂਟ ਕੋਲੋਂ RBI ਕੋਲੋਂ ਪਰਮਿਸ਼ਨ ਲੈਣੀ ਪੈਂਦੀ ਸੀ ਬੇਸ਼ੱਕ ਫੋਰਨ ਐਕਸਚੇਂਜ ਬਾਹਰ ਜਾਣ ਵਾਸਤੇ ਠੀਕ ਹੈ ਉਹ ਫਿਰ ਬਾਹਰ ਜਾਣਾ ਸਟਾਰਟ ਕੀਤਾ 70s ਦੇ ਵਿੱਚ ਠੀਕ ਉੱਥੋਂ ਐਗਜ਼ੀਬਿਸ਼ਨਸ 'ਤੇ ਵੇਖਦੇ ਸਾਂ ਕਿ ਬਾਹਰ ਦੀਆਂ ਯੂਰੋਪੀਅਨ ਮਸ਼ੀਨਾਂ 'ਚ ਕੀ ਫੀਚਰਸ ਹੈਗੇ ਨੇ ਠੀਕ ਹੈ ਇੰਡੀਆ 'ਚ ਫਿਰ ਆਪਣੀ ਟੀਮ ਬਣ ਗਈ ਟੈਕਨੀਕਲ ਵਾਜਿਬ ਆ ਅਤੇ ਅਸੀਂ ਆਪਣੀ ਮਸ਼ੀਨਾਂ ਬਣਾਉਣੀਆਂ ਸਟਾਰਟ ਕਰਦੇ ਮੈਂ ਸਮਝ ਗਿਆ ਅਤੇ ਬਿਸਕਿਟਸ ਦੇ ਵਿੱਚ ਐਸਾ ਮੁਕਾਮ ਅਸੀਂ ਹਾਸਲ ਕਰ ਲਿਆ ਕਿ ਮੈਨੂੰ ਆਲ ਇੰਡੀਆ ਬੋਡੀ ਫੈਡਰੇਸ਼ਨ ਆਫ ਬਿਸਕਿਟ ਮੈਨੂਫੈਕਚਰਰਸ ਆਫ ਇੰਡੀਆ ਜੀ ਦਾ ਮੈਂ ਪ੍ਰੈਜ਼ੀਡੈਂਟ ਰਹਿ ਚੁੱਕਿਆ ਵਾਂ ਵਾਹ ਜੀ ਵਾਹ ਅਤੇ ਇੱਜ਼ਤ ਇੰਨੀ ਮਿਲੀ ਕਿਉਂਕਿ ਅਸੀਂ ਟੈਕਨੋਲੋਜੀ ਨੂੰ ਪ੍ਰੀਫਰ ਕਰਦੇ ਸਾਂ ਵਾਹ ਜੀ ਵਾਹ ਅਤੇ ਆਟੋਮੇਸ਼ਨ ਜਿਹੜੀ ਹੈਗੀ ਸੀ ਇੰਨੀ ਅਸੀਂ ਯੂਜ਼ ਕੀਤੀ ਪਹਿਲਾਂ ਸਾਡੇ ਕੋਲ ਇੱਕ ਟਨ ਬਿਸਕਿਟ ਬਣਾਉਣ ਨੂੰ 140 ਵਰਕਰ ਲੱਗਦੇ ਸਨ ਠੀਕ ਹੈ ਉਹਨੂੰ ਅਸੀਂ ਘਟਾਉਂਦੇ ਘਟਾਉਂਦੇ 4 ਵਰਕਰ ਤੱਕ ਲੈ ਆਏ ਇੰਨੀ ਜ਼ਿਆਦਾ ਉਹਦੀ ਪ੍ਰੋਡਕਟਿਵਿਟੀ ਜ਼ਿਆਦਾ ਉਹਦੀ ਪ੍ਰੋਡਕਟਿਵਿਟੀ ਆਟੋਮੇਸ਼ਨ ਵਧਾਈ ਠੀਕ ਹੈ ਉਹ ਜ਼ਮਾਨੇ 'ਚ ਸਾਡੇ ਕਾਊਂਟਰ ਪਾਰਟ ਕਰਾਚੀ 'ਚ ਹੁੰਦੇ ਸਨ ਠੀਕ ਹੈ ਜਿਹੜੇ ਪਾਕਿਸਤਾਨ ਕੈਂਡੀ ਫੈਡਰੇਸ਼ਨ ਜੀ ਜ਼ੁਬੈਰ ਹਬੀਬ ਅੱਛਾ ਉਹਨਾਂ ਦੀ ਆਪਣੀ ਫੈਕਟਰੀ ਹੁੰਦੀ ਸੀ ਉੱਥੇ ਯੂਨੀਅਨ ਬਿਸਕਿਟ ਦੇ ਨਾਲ ਹਾਂ ਮੈਨੂੰ ਵੀ ਯਾਦ ਕਰਾਚੀ ਦੇ ਅੱਛਾ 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 ਅਤੇ ਉਹਨਾਂ ਨਾਲ ਰਾਬਤਾ ਹੋਇਆ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਇੰਡੀਆ ਠੀਕ ਹੈ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਠੀਕ ਹੈ ਅਸੀਂ ਗਏ ਅਸੀਂ ਇੱਕ ਚੀਜ਼ ਦੇਖੀ ਕਿ ਉੱਥੇ ਮਸ਼ੀਨਾਂ ਸਾਰੀਆਂ ਯੂਰੋਪੀਅਨ ਠੀਕ ਹੈ ਅਤੇ ਇੰਨੇ ਬੰਦੇ ਲਗਾ ਕੇ ਰੱਖੇ ਹੋਏ ਠੀਕ ਹੈ ਇੰਨੀ ਇਨਐਫੀਸ਼ੀਐਂਟ ਮੈਨੂਫੈਕਚਰਿੰਗ ਹੁੰਦੀ ਸੀ ਠੀਕ ਹੈ ਔਰ ਕੋਸਟ ਆਫ ਮੈਨੂਫੈਕਚਰਿੰਗ ਮਤਲਬ ਮਸ਼ੀਨਾਂ ਕਿੰਨੀਆਂ ਮਹਿੰਗੀਆਂ ਹੋਣਗੀਆਂ ਮਸ਼ੀਨਾਂ ਇੰਡੀਆ ਨਾਲੋਂ 4 ਗੁਣਾ ਪ੍ਰਾਈਸ ਇਮੇਜਿਨ ਇੱਕ ਮਹਿੰਗੀਆਂ ਉੱਤੋਂ ਜ਼ਿਆਦਾ ਕੋਸਟ ਫੋਰ ਪ੍ਰੋਡਕਸ਼ਨ ਠੀਕ ਹੈ ਅਤੇ ਉਹ ਜਦੋਂ ਇੰਡੀਆ ਆਉਂਦੇ ਸਨ ਸਾਡੀ ਫੈਕਟਰੀ ਦੇਖਦੇ ਸਨ ਅਤੇ ਵੇਖ ਕੇ ਵੀਡੀਓਜ਼ ਬਣਾਉਣੇ ਉਹਨਾਂ ਨੇ ਠੀਕ ਹੈ ਆਉਂਦੇ ਨੇ ਮੈਂ ਜਾ ਕੇ ਆਪਣੀ ਫੈਕਟਰੀ ਮੈਨੇਜਰਸ ਨੂੰ ਵਿਖਾਉਣਾ ਕਿ ਦੇਖੋ ਕਿੰਨੇ ਘੱਟ ਬੰਦਿਆਂ ਨਾਲ ਠੀਕ ਹੈ ਕੰਮ ਹੋ ਰਿਹਾ ਇੰਡੀਅਨ ਮਸ਼ੀਨਾਂ ਦੇ ਉੱਤੇ ਠੀਕ ਹੈ ਕਿੰਨਾ ਅੱਛਾ ਹੋ ਰਿਹਾ ਠੀਕ ਹੈ ਅਤੇ ਉਹ ਲੈ ਕੇ ਜਾਂਦੇ ਸਨ ਠੀਕ ਹੈ ਅੱਛਾ ਉਦੋਂ ਇੰਡੀਆ ਤੋਂ ਮਸ਼ੀਨਾਂ ਅਲਾਓ ਨਹੀਂ ਸਨ ਹੁੰਦੀਆਂ ਓਕੇ ਅਤੇ ਉਹ ਜਦੋਂ ਵੀ ਆਉਂਦੇ ਸਨ ਸਾਨੂੰ ਜੇ ਮਸ਼ੀਨਾਂ ਅਸੀਂ ਲੈ ਸਕੀਏ ਜੀ ਅੱਛਾ ਮੈਨੂੰ ਇਨਵਾਈਟ ਕੀਤਾ ਉੱਥੇ ਕਰਾਚੀ ਠੀਕ ਹੈ ਉਹਨਾਂ ਨੂੰ ਮੈਂ ਜਾ ਕੇ ਹੈਲਪ ਕਰਕੇ ਆਉਂਦਾ ਸਾਂ ਠੀਕ ਹੈ ਕਿ ਫਾਰਮੂਲੇਸ਼ਨ ਹੈ ਲਓ ਇੱਥੇ ਬੰਦੇ ਘਟਾਓ ਠੀਕ ਹੈ ਅਤੇ ਕਿਸ ਤਰ੍ਹਾਂ ਐਫੀਸ਼ੈਂਟਲੀ ਇਹਨੂੰ ਮੈਨੇਜ ਠੀਕ ਕਰੋ ਠੀਕ ਬਾਅਦ ਵਿੱਚ ਅਸੀਂ ਜਦੋਂ ਆਪਣੀਆਂ ਮਸ਼ੀਨਾਂ ਬਣਾਉਣੀਆਂ ਸਟਾਰਟ ਕੀਤੀ ਆਪਣੇ ਵਾਸਤੇ ਕਿਹੜੇ ਸਾਲ ਸ਼ੁਰੂ ਕੀਤੀਆਂ ਤੁਸੀਂ ਅਸੀਂ 1980s ਦੇ ਵਿੱਚ ਆਪਣੀਆਂ ਮਸ਼ੀਨਾਂ ਬਣਾਉਂਦੇ ਸੀ ਵਾਹ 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 ਠੀਕ ਹੈ ਅਤੇ ਉਸ ਤੋਂ ਬਾਅਦ ਸਾਡੇ ਭਰਾਵਾਂ ਦੇ ਵਿੱਚ ਵੰਡ ਹੋਈ ਠੀਕ ਹੈ ਅਤੇ ਮੈਂ ਮੈਨੂਫੈਕਚਰਿੰਗ ਤੋਂ ਨਿਕਲ ਕੇ ਮੈਂ ਮਸ਼ੀਨ ਮੈਨੂਫੈਕਚਰਿੰਗ ਹੀ ਚਾਹ ਅੱਛਾ ਠੀਕ ਹੈ ਅਤੇ ਟੈਕਨੋਲੋਜੀ ਨੂੰ ਅਸੀਂ ਅੱਜ ਯੂਰਪ ਤੋਂ ਕਿਸੇ ਪਾਸੇ ਘੱਟ ਨਹੀਂ ਹੈਗੇ ਵਾਹ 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 ਪ੍ਰਾਈਸਿੰਗ ਦੇ ਵਿੱਚ ਅਸੀਂ 1/3 ਤੋਂ ਲੈ ਕੇ 1/4 ਪ੍ਰਾਈਸ ਸਾਡੀ ਹੁੰਦੀ ਹੈ ਠੀਕ ਹੈ ਔਰ ਤੁਸੀਂ ਕੁਛ ਦੱਸ ਰਹੇ ਸੋ ਲਾਹੌਰ ਵੀ ਤੁਸੀਂ ਐਕਸਪੋਰਟ ਕੀਤੀ ਮਸ਼ੀਨਰੀ ਅਸੀਂ ਇੱਕ ਟਰਨਕੀ ਪਲਾਂਟ ਲਾਇਆ ਲਾਹੌਰ ਦੇ ਵਿੱਚ ਕਿਹੜੇ ਸਾਲ ਵਿੱਚ ਲੱਗਾ ਸੀ ਇਹ ਲੱਗਾ ਸੀ 2016 ਦੇ ਵਿੱਚ ਅੱਛਾ ਅੱਛਾ ਅਤੇ ਸਟੇਟ ਆਫ ਦੀ ਆਰਟ ਉੱਥੇ ਸਾਨੂੰ ਬਿਲਡਿੰਗ ਦੇ ਲੇਆਊਟਸ ਤੋਂ ਲੈ ਕੇ ਆਰਕੀਟੈਕਚਰਲ ਡਰਾਇੰਗਸ ਤੱਕ ਅਸੀਂ ਇੱਥੋਂ ਬਣਾਈਆਂ ਠੀਕ ਹੈ ਕੰਟਰੈਕਟਰਸ ਉੱਥੋਂ ਦੇ ਸਨ ਠੀਕ ਹੈ ਅਤੇ ਮੇਰਾ ਉਹ ਦਿਨਾਂ 'ਚ ਲਾਹੌਰ ਆਉਣਾ ਜਾਣਾ ਲਿਟਰਲੀ ਹਰ ਮਹੀਨੇ 'ਚ ਮੈਂ ਸਮਝ ਗਿਆ ਮੈਂ ਉੱਥੇ ਜਾਂਦਾ ਸੀ ਠੀਕ ਹੈ
ਪੰਜਾਬ ਕਲੱਬ ਹੈਗਾ ਸੀ ਪਹਿਲਾਂ ਜਿਮਖਾਨਾ ਵਿੱਚ ਸਟੇ ਕਰਨਾ ਸਟਾਰਟ ਕੀਤਾ ਫਿਰ ਪੰਜਾਬ ਕਲੱਬ ਫਿਰ ਉਸ ਤੋਂ ਬਾਅਦ ਪੰਜਾਬ ਕਲੱਬ ਵਿੱਚ ਸਟੇ ਕਰਨਾ ਮੇਰੀ ਅੱਖਾਂ ਦੇ ਸਾਹਮਣੇ ਦੋਵੇਂ ਹੀ ਨੇ ਠੀਕ ਹੈ ਹਾਂ ਹਾਂ ਤੇ ਇਹਨਾਂ ਦਾ ਆਫਿਸ ਇਹ ਰੂਪਾਲੀ ਗਰੁੱਪ ਅੱਛਾ ਇਹ ਬੇਸਿਕਲੀ ਇਸਮਾਈਲੀ ਆਗਾ ਖਾਨੀ ਫੈਮਿਲੀ ਹੈਗੀ ਹੈ ਜੀ ਜੀ ਤੇ ਓਰੀਜਨਲੀ ਦੇ ਵੇਅਰ ਫਰੋਮ ਬੰਗਲਾਦੇਸ਼ ਹਾਂ ਅੱਛਾ ਅੱਛਾ ਤੇ ਜਦੋਂ ਬੰਗਲਾਦੇਸ਼ ਬਣਿਆ ਹੈ ਜੀ ਤੇ ਉਦੋਂ ਇਹ ਮਾਈਗ੍ਰੇਟ ਕਰਕੇ ਗਏ ਨੇ ਲਾਹੌਰ ਲਾਹੌਰ ਅੱਛਾ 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 ਤੇ ਪੋਲੀਐਸਟਰ ਦਾ ਕੰਮ ਕਰਦੇ ਸਨ ਇਹ ਮੇਰੇ ਖਿਆਲ ਪਾਕਿਸਤਾਨ ਦਾ ਪਹਿਲਾ ਪੋਲੀਐਸਟਰ ਦਾ ਪਲਾਂਟ ਸੀ ਉਹਨਾਂ ਦਾ ਠੀਕ ਹੈ ਫਿਰ ਇਹ ਲੋਕ ਬੈਂਕਿੰਗ ਵਿੱਚ ਚਲੇ ਗਏ ਸੁਨਹਿਰੀ ਬੈਂਕ ਇਹਨਾਂ ਦਾ ਹੈਗਾ ਅੱਛਾ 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 ਤੇ ਫਿਰ ਇਹ ਫੂਡ ਲਾਈਨ ਦੇ ਵਿੱਚ ਆਏ ਜਿਹਦੇ ਵਿੱਚ ਸਾਡੇ ਨਾਲ ਰਾਬਤਾ ਹੋਇਆ ਥਰੂ ਬੰਗਲਾਦੇਸ਼ ਠੀਕ ਹੈ ਬੰਗਲਾਦੇਸ਼ ਦੀ ਇੱਕ ਆਗਾ ਖਾਨੀ ਫੈਮਿਲੀ ਹੈਗੀ ਉਹ ਸਾਡੀਆਂ ਮਸ਼ੀਨਾਂ ਯੂਜ਼ ਕਰਦੀਆਂ ਨੇ ਠੀਕ ਹੈ ਤਾਂ ਉਹਨਾਂ ਨੇ ਇਹਨਾਂ ਨੂੰ ਆਖਿਆ ਕਿ ਜੇ ਅੱਛਾ ਪਲਾਂਟ ਲਾਣਾ ਐਟ ਏ ਲੋ ਪ੍ਰਾਈਸ ਜੀ ਅਤੇ ਫਾਰਮੂਲੇਸ਼ਨ ਜੇ ਅੱਛੀਆਂ ਲੈਣੀਆਂ ਨੇ ਅਤੇ ਇਹਨਾਂ ਕੋਲੋਂ ਲਓ ਅਤੇ ਉਸ ਤਰੀਕੇ ਨਾਲ ਮੇਰੀ ਇੰਟਰੋਡਕਸ਼ਨ ਉੱਥੇ ਹਾਊ ਨਾਈਸ ਹੁਣ ਤੁਸੀਂ ਦੱਸੋ ਪਾਕਿਸਤਾਨ ਦੇ ਐਕਸਪੀਰੀਅੰਸਿਸ ਜਿਹੜੇ ਨੇ ਉਹ ਤੁਹਾਡੇ ਜਾਣ ਦੇ ਕੀ ਕਰ ਸਕਦੇ ਹਾਂ ਹੁਣ ਜਿਸ ਤਰ੍ਹਾਂ ਕਿ ਟ੍ਰੇਡ ਬੈਨ ਲੱਗਾ ਹੋਇਆ ਇਹਦੇ ਨਾਲ ਨੁਕਸਾਨ ਜ਼ਾਹਿਰ ਹੈ ਇੱਥੋਂ ਦੇ ਐਕਸਪੋਰਟਰ ਨੂੰ ਵੀ ਹੋ ਰਿਹਾ ਲੇਕਿਨ ਸਭ ਤੋਂ ਜ਼ਿਆਦਾ ਨੁਕਸਾਨ ਮੈਨੂੰ ਸਮਝ ਆਉਂਦੀ ਹੈ ਪਾਕਿਸਤਾਨ ਦਾ ਹੋ ਰਿਹਾ ਇਸ 'ਤੇ ਕੁਝ ਤੁਸੀਂ ਸ਼ੇਅਰ ਕਰੋ ਆਪਣੀ ਵਿਊਜ਼ ਔਰ ਓਬਜ਼ਰਵੇਸ਼ਨਸ ਦੇਖੋ ਪਾਕਿਸਤਾਨ ਨੂੰ ਬੇਸਿਕਲੀ ਹੋਰ ਆਟੋਮੇਸ਼ਨ ਵਿੱਚ ਜਾਣਾ ਚਾਹੀਦਾ ਹੈ ਓਕੇ ਐਫੀਸ਼ੀਐਂਸੀ ਮੈਨੂਫੈਕਚਰਿੰਗ ਦੀ ਵਧਾਉਣੀ ਪਏਗੀ ਵਾਹ ਵਾਹ ਕੁਛ ਮਾਇੰਡ ਸੈੱਟ ਚੇਂਜ ਕਰਨੇ ਪੈਣੇ ਨੇ ਜੀ ਕਾਫੀ ਮਾਇੰਡ ਸੈੱਟ ਚੇਂਜ ਹਾਂ ਉਹਦੇ ਵਿੱਚ ਕੀ ਚੀਜ਼ ਮਸਲਨ ਚੇਂਜ ਹੋਣੀ ਚਾਹੀਦੀ ਹੈ ਫੋਰ ਪ੍ਰੋਡਕਟਿਵ ਰੀਜ਼ਨਸ ਹਾਂ ਦੇਖੋ ਜਿਹੜੀ ਚੀਜ਼ ਅਸੀਂ ਸਾਡੇ ਬੰਦੇ ਇੱਕੋ ਜਿਹੇ ਨੇ ਬੰਦੇ ਇੱਕੋ ਹੀ ਨੇ ਸੋਚ ਇੱਕੋ ਜੀ ਹੈ ਹਾਂ ਜੀ ਸਿਰਫ ਉਹਨਾਂ ਨੂੰ ਰਾਈਟ ਗਾਈਡੈਂਸ ਨਹੀਂ ਮਿਲੀ ਨਹੀਂ ਮਿਲੀ ਬਿਲਕੁਲ ਸਹੀ ਹੈ ਐਫੀਸ਼ੀਐਂਟ ਮੈਨੂਫੈਕਚਰਿੰਗ ਵਿੱਚ ਵਾਹ ਵਾਹ ਅੱਜ ਤੁਸੀਂ ਮੰਨੋਗੇ ਦੁਨੀਆ ਦਾ ਸਭ ਨਾਲੋਂ ਲਾਰਜੈਸਟ ਸੈਲਿੰਗ ਬਿਸਕਿਟ ਬ੍ਰਾਂਡ ਯੂ ਐਸ ਦਾ ਨਹੀਂ ਹੈਗਾ ਨਹੀਂ ਅੱਛਾ ਇੰਡੀਆ ਦਾ ਹੈਗਾ ਪਾਰਲੇ ਗਲੁਕ ਪਾਰਲੇ ਜੀ ਦੇ ਨਾਲ ਹਾਂ ਅੱਛਾ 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 ਐਸੇ ਅਤੇ ਇਸ ਵੇਲੇ ਪਾਰਲੇ ਜੀ ਤਕਰੀਬਨ 1.5 ਲੱਖ ਟਨ ਮਹੀਨੇ ਦਾ ਔਰ ਇਹ ਬੇਸਿਕਲੀ ਇੰਡੀਅਨ ਆਪਣੀ ਪ੍ਰੋਡਕਸ਼ਨ ਬਣਦਾ ਹੈਗਾ ਠੀਕ ਹੈ ਔਰ ਇਹ ਮਸ਼ੀਨਾਂ ਤੁਹਾਡੀ ਇਸਤੇਮਾਲ ਹੁੰਦੀਆਂ ਨੇ ਇਹਦੇ ਸਾਡੀਆਂ ਅਤੇ ਹੋਰ ਇੰਡੀਅਨ ਇਸਤੇਮਾਲ ਹੁੰਦੀਆਂ ਠੀਕ ਹੈ ਕਿਉਂਕਿ ਇੱਕ ਸਪਲਾਇਰ ਇਹਨਾਂ ਨੂੰ ਫੀਡ ਹੀ ਨਹੀਂ ਕਰ ਸਕਦਾ ਇੰਨੀ ਵੱਡੀ ਉਹਨਾਂ ਦੀ ਉਹ ਹੈ ਇਹਨਾਂ ਦੀ ਹਰ ਮਹੀਨੇ 4 ਫੈਕਟਰੀਆਂ ਨਵੀਆਂ ਲੱਗਦੀਆਂ ਨੇ ਓ ਓ ਓ ਇਹ ਸਕੇਲ ਦੇ ਨੇ ਇਹ ਸਕੇਲ ਤੇ ਹੈਗੇ ਨੇ ਕਿਉਂਕਿ ਇੱਕ ਫੈਕਟਰੀ ਇੱਕ ਬਿਸਕਟ ਯੂਨਿਟ ਜਿਹੜਾ ਲਾਉਂਦੇ ਨੇ 2000 ਟਨ ਮਹੀਨੇ ਦੀ ਪ੍ਰੋਡਕਸ਼ਨ ਠੀਕ ਹੈ ਅੱਛਾ ਹਾਈਲੀ ਆਟੋਮੇਟਿਡ ਹੁੰਦੀਆਂ ਨੇ ਠੀਕ ਹੈ ਸਾਰੀ ਇੰਡੀਅਨ ਮਸ਼ੀਨਾਂ ਹੈਗੀਆਂ ਨੇ ਠੀਕ ਹੈ ਮੇਰੇ ਕੋਲ ਯੂਰਪ ਤੋਂ ਲੋਕ ਆਏ ਯੂਰਪ ਦੇ ਮਸ਼ੀਨ ਬਣਾਉਣ ਵਾਲੇ ਠੀਕ ਹੈ ਮੈਨੂੰ ਆਖਣ ਲੱਗੇ ਇੰਡੀਆ ਦੀਆਂ ਮਸ਼ੀਨਾਂ ਅੱਛੀਆਂ ਨਹੀਂ ਹੁੰਦੀਆਂ ਠੀਕ ਹੈ ਮੈਂ ਇਹਨਾਂ ਨੂੰ ਲੈ ਗਿਆ ਪਾਰਲੇ ਦੇ ਯੂਨਿਟ ਵਿੱਚ ਠੀਕ ਹੈ ਜਿਸ ਸਪੀਡ 'ਤੇ ਚੱਲ ਰਹੀਆਂ ਸਨ ਮਸ਼ੀਨਾਂ ਉਹ ਸਾਰਾ ਵੇਖ ਕੇ ਆਉਂਦਾ ਜਿਹੜੇ ਸੇਫਟੀ ਕਵਰਸ ਬਰਾਬਰ ਨਹੀਂ ਹੈਗੇ ਠੀਕ ਹੈ ਮੈਂ ਕਿਹਾ ਅਸੀਂ ਇੰਡੀਆ ਵਿੱਚ ਚਲਾ ਰਹੇ ਹਾਂ ਇੰਡੀਆ ਦੇ ਲਾਸ ਫੋਲੋ ਕਰਨੇ ਹੈ ਠੀਕ ਹੈ ਤੁਸੀਂ ਯੂਰਪ ਵਿੱਚ ਤੁਹਾਡੇ ਸੇਫਟੀ ਨੋਰਮਸ ਵੱਖਰੇ ਨੇ ਪਰ ਸੇਫਟੀ ਨੋਰਮਸ ਲਾ ਵੀ ਦਿਓਗੇ ਤਾਂ ਕੀਮਤ 4 ਗੁਣਾ ਥੋੜ੍ਹੀ ਵੱਧ ਜਾਏਗੀ ਹਾਂ ਬਿਲਕੁਲ ਕੀਮਤ ਤਾਂ 10-15% ਵਧੇਗੀ ਬਿਲਕੁਲ ਅਤੇ ਮੈਂ ਕਿਹਾ ਇਹ ਦੱਸ ਤੂੰ ਚਲਦੀ ਕਿਸ ਤਰ੍ਹਾਂ ਹੈਗੀ ਇਹਦੀ ਪਰਫੋਰਮੈਂਸ ਕਿਸ ਤਰ੍ਹਾਂ ਹੈਗੀ ਇਹ ਦੱਸ ਇਹਦਾ ਪਰਫੋਰਮੈਂਸ ਵਿੱਚ ਕੋਈ ਕਮੀ ਨਹੀਂ ਹੈਗੀ ਵਾਹ ਜੀ ਵਾਹ ਜਦੋਂ ਯੂਰੋਪੀਅਨ ਲੋਕ ਆਖਦੇ ਨੇ ਪਰਫੋਰਮੈਂਸ ਵਿੱਚ ਕਮੀ ਨਹੀਂ ਹੈਗੀ ਠੀਕ ਹੈ ਮੈਂ ਤੁਹਾਨੂੰ ਛੋਟੇ ਛੋਟੇ ਐਗਜ਼ਾਮਪਲ ਦੱਸਣਾ ਵਾਂ ਜਿਹੜੀਆਂ ਮੈਨੂਫੈਕਚਰਿੰਗ ਦੀਆਂ ਡਾਈਆਂ ਹੁੰਦੀਆਂ ਨੇ ਠੀਕ ਹੈ ਇੱਕ ਡਾਈ ਯੂਰਪ ਤੋਂ ਲੈਣ ਜਾਓ 10-12 ਹਜ਼ਾਰ ਯੂਰੋ ਦੀ ਮਿਲਦੀ ਹੈ ਅੱਛਾ ਇੰਡੀਆ ਵਿੱਚ 1000 ਯੂਰੋ ਦੀ ਮਿਲਦੀ ਇਮੈਜਿਨ ਯਾਨੀ 12 ਟਾਈਮਸ ਮੋਰ ਪਾਕਿਸਤਾਨ ਜੇ ਖਰੀਦੇ ਤਾਂ ਪਾਕਿਸਤਾਨੀਆਂ ਨੂੰ ਫਾਇਦਾ ਹੈ ਸਭ ਤੋਂ ਜ਼ਿਆਦਾ ਇੰਨਾ ਫਾਇਦਾ ਹੈਗਾ ਸੈਕਿੰਡ ਕੀ ਹੈਗਾ ਇੰਡੀਅਨ ਪੰਜਾਬ ਅਤੇ ਲਾਹੌਰ ਦੇ ਡਿਫਰੈਂਸ ਕੀ ਹੈ ਗੇਟ ਹੀ ਤਾਂ ਹੈਗਾ ਹਾਂ ਬਿਲਕੁਲ ਬਿਲਕੁਲ ਗੇਟ ਖੋਲ੍ਹ ਦਿਓ ਅਤੇ ਤੁਹਾਡਾ ਫਾਇਦਾ ਹੀ ਫਾਇਦਾ ਹੈ ਅਤੇ ਚੀਜ਼ ਉੱਥੇ ਪਹੁੰਚ ਜਾਂਦੀ ਹੈ ਬਿਲਕੁਲ ਯੂਰਪ ਤੋਂ ਤੁਸੀਂ ਮੰਗਾਓ ਬਈ ਸੀ ਆਏਗਾ ਉੱਤੋਂ ਮਹਿੰਗਾ 4 ਹਫ਼ਤੇ ਲੱਗਣਗੇ ਠੀਕ ਹੈ ਫਿਰ ਕਸਟਮ ਕਲੀਅਰੈਂਸਿਸ ਵਗੈਰਾ ਟਾਈਮ ਲੱਗਦਾ ਹੈਗਾ ਠੀਕ ਹੈ ਏਅਰ ਮੰਗਾਓ ਬਹੁਤ ਮਹਿੰਗਾ ਪੈਂਦਾ ਹੈਗਾ ਠੀਕ
कि मैनुफैक्चरिंग दे विच नवी टेक्नोलॉजीज नवी फॉर्मूलेशंस वेखो असी इत्थे यूज करने आ पाम ऑयल ठीक है नॉन हाइड्रोजनेटेड अच्छा हाइड्रोजनेशन दे विच सिर्फ मतलब 6 to 7 रुपए किलो दा ठीक है कॉस्ट आउंदा है ठीक है इंडिया च असी आखदे आ कि तुसी ओ कॉस्ट भी क्यों करते हैगे ठीक है हुण करण हर बिस्किट फैक्ट्री दे नाल एक मैदे दी मिल उन्होंने अपनी कैप्टिव लगाई है अच्छा अच्छा एक पास्यों कनक साइलो च आउंदी है जी मैदा बनता है ठीक है मैदा पाइप दे नाल बिस्किट फैक्ट्री मिक्सर दे विच ऑटोमैटिक जाके बैठ वाह वाह अच्छा अच्छा एडवांटेज की हुई हैगी है ਤੁਸੀਂ ਬਲਕ ਵਿੱਚ ਕਣਕ ਲੈਂਦੇ ਹੋ ਸਾਈਲੋ ਵਿੱਚ ਸਟੋਰ ਕਰਦੇ ਹੋ ਬੋਰੀਆਂ ਦਾ ਕੋਸਟ ਵੀ ਨਹੀਂ ਪੈਂਦਾ ਠੀਕ ਹੈ ਤੁਸੀਂ ਮੈਦਾ ਫਿਰ ਵਾਪਸ ਪਾਈਪ ਦੇ ਨਾਲ ਜਾ ਰਿਹਾ ਹੈਗਾ ਠੀਕ ਹੈ ਫਿਰ ਬੋਰੀਆਂ ਦਾ ਕੋਸਟ ਨਹੀਂ ਪੈਂਦਾ ਠੀਕ ਹੈ ਇਹ ਸਾਰੀ ਇੰਡਸਟਰੀ ਹਾਈ ਵੋਲਿਊਮ ਲੋ ਕੋਸਟ ਲੋ ਮਾਰਜਨ ਬੇਸਿਸ 'ਤੇ ਇੰਡੀਆ ਚੱਲ ਰਹੀ ਹੈ ਇਹ ਦੱਸੋ ਜੇ ਪਾਕਿਸਤਾਨ ਆਪਣੀ ਮਾਰਕੀਟ ਨੂੰ ਫਿਰ ਦੁਆਈਆਂ ਨੇ ਖੋਲ੍ਹੇ ਇੰਡੀਆ ਲਈ ਤਾਂ ਕਿਆ ਉੱਥੇ ਬਾਇਰਸ ਹੈ ਜਿਹਨਾਂ ਨੇ ਇੰਟਰਸਟ ਸ਼ੋ ਕੀਤਾ ਕਿ ਅਸੀਂ ਤੁਹਾਡੇ ਇਹ ਯੂਨਿਟਸ ਲੈਣਾ ਚਾਹੁੰਦੇ ਹਾਂ ਬਾਇਰਸ ਨੇ ਬਹੁਤ ਬਾਇਰਸ ਨੇ ਅੱਛਾ ਤੁਸੀਂ ਇਹ ਦੇਖੋ ਦੂਸਰੀ ਚੀਜ਼ ਇੰਡੀਆ ਇੰਨੀ ਵੱਡੀ ਮਾਰਕੀਟ ਹੈਗੀ ਹੈ ਠੀਕ ਹੈ ਜੇ ਇੰਡੀਆ ਦਾ 2% ਮਾਰਕੀਟ ਵੀ ਜੇ ਕੈਪਚਰ ਕਰ ਸਕੋ ਠੀਕ ਹੈ ਅਤੇ ਅੱਜ ਜਿੰਨੀ ਪਾਕਿਸਤਾਨ ਦੀ ਬਿਸਕਿਟ ਪ੍ਰੋਡਕਸ਼ਨ ਹੈ ਉਹਦੇ ਨਾਲੋਂ ਜ਼ਿਆਦਾ 2% ਦੀ ਮਾਰਕੀਟ ਇੰਡੀਆ ਕੋਲ ਜਾਂਦੀ ਹੈ ਸਿਰਫ ਇਹਨੂੰ ਜ਼ਰਾ ਦਲਜੀਤ ਅੰਮੀ ਕਰ ਰਿਹਾ ਹਾਂਜੀ ਦਲਜੀਤ ਜੀ ਆਈ ਐਮ ਇਨ ਐਨ ਇੰਟਰਵਿਊ ਮੈਂ ਹਲੇ ਤੁਹਾਨੂੰ ਫੋਨ ਕਰਨਾ ਓਕੇ ਕਾਮਰੇਡ ਓਕੇ ਓਕੇ ਠੀਕ ਹੈ ਜੀ ਥੈਂਕ ਯੂ ਹਾਂ ਅੱਛਾ ਸੋਰੀ ਸਰ 2% ਇੰਡੀਅਨ ਮਾਰਕੀਟ ਵੀ ਜੇ ਕੈਪਚਰ ਕਰਾਂ ਜੀ ਤੇ ਸਾਰੇ ਪਾਕਿਸਤਾਨ ਦੀ ਪ੍ਰੋਡਕਸ਼ਨ ਨਾਲੋਂ ਜ਼ਿਆਦਾ ਉਹਨਾਂ ਦੀ ਪ੍ਰੋਡਕਸ਼ਨ ਡਬਲ ਹੋ ਜਾਂਦੀ ਜੀ ਵਾਹ ਵਾਹ ਔਰ ਇਸੇ ਕਿਸਮ ਦੇ ਆਈ ਐਮ ਸ਼ੋਰ ਹੋਰ ਵੀ ਕਾਫੀ ਮਸ਼ੀਨਰੀ ਹੋਰ ਫੀਲਡ ਵਿੱਚ ਵੀ ਹੋਏਗੀ ਜਿਹਦੀ ਜ਼ਰੂਰਤ ਪਾਕਿਸਤਾਨ ਨੂੰ ਹਰ ਫੀਲਡ ਵਿੱਚ ਹੋਣੀ ਮੈਨੂੰ ਯਾਦ ਹੈ ਸਰ 2004 ਵਿੱਚ ਮੈਂ ਇਤਫਾਕਨ ਪਾਕਿਸਤਾਨ ਵਿੱਚ ਸਾਂ ਉਦੋਂ ਇਮਰਾਨ ਖਾਨ ਹਲੇ ਕੋਈ ਪ੍ਰਾਈਮ ਮਿਨਿਸਟਰ ਨਹੀਂ ਸਨ ਬਣੇ ਮਗਰ ਪੋਲੀਟੀਕਲੀ ਇੱਕ ਲੀਡਰ ਸਨ ਔਰ ਉਹ ਇੱਕ ਕੈਂਸਰ ਹੋਸਪਿਟਲ ਬਣਾ ਰਹੇ ਸਨ ਕਰਾਚੀ 'ਚ ਮੈਨੂੰ ਯਾਦ ਹੈ ਉੱਥੇ ਡਿਸਕਸ਼ਨ 'ਚ ਉਹਨਾਂ ਨੇ ਕਿਹਾ ਸੀ ਇਮਰਾਨ ਖਾਨ ਸਾਹਿਬ ਨੇ ਕਿ ਦੇਖੇ ਇਹ ਗੋਲੀ ਕੈਂਸਰ ਕੀ ਹਮੇ ਇੰਡੀਆ ਸੇ 52 ਰੁਪੀਜ਼ ਕੀ ਮਿਲ ਸਕਦੀ ਹੈ ਜਬਕਿ ਯਹੀ ਅਗਰ ਹਮ ਇੰਪੋਰਟ ਕਰੇ ਅਮੈਰੀਕਾ ਸੇ ਜਾਂ ਵੈਸਟ ਸੇ ਤੋ 161 ਰੁਪੀਜ਼ ਕੀ ਹੈ ਯਾਨੀ ਹੀ ਇਜ਼ ਹਿਮਸੈਲਫ ਔਨ ਰੈਕੋਰਡ ਲੇਕਿਨ ਫਿਰ ਆਏ ਆ 2019 ਮੈਂ ਉਹ ਆਰਟੀਕਲ 370 ਔਰ ਉਸਕੀ ਬੁਨਿਆਦ ਪਰ ਉਹਨੇ ਪਾਕਿਸਤਾਨ ਕੀ ਟ੍ਰੇਡ ਬੰਦ ਕਰ ਦੀ ਬਈ ਇੰਡੀਆ ਕਾ ਔਰ ਕਸ਼ਮੀਰ ਕੇ ਮਹਾਰਾਜਾ ਜਾਂ ਜੋ ਹੈ ਉਨਕਾ ਆਪਣਾ ਤਲਕ ਹੈ ਵਾਟ ਇਜ਼ ਯੋਰ ਬੇਸਿਸ ਫੋਰ ਇੰਟਰਫੇਅਰਿੰਗ ਆਪਣੇ ਪਾਕਿਸਤਾਨ ਕੀ ਟ੍ਰੇਡ ਕਾ ਸਤਿਆਨਾਸ਼ ਕੀ ਹੈ ਤੋ ਆਪ ਪਾਕਿਸਤਾਨ ਕੋ ਇਨ ਸਾਰੇ ਐਕਸਪੀਰੀਅੰਸ ਕੇ ਬਾਅਦ ਕਿਆ ਦੇਣਾ ਚਾਹਤੇ ਹੈ ਐਜ਼ ਅ ਬ੍ਰਦਰਲੀ ਮਿਲ ਜੁਲ ਕੇ ਐਡਵਾਈਸ ਮਿਲ ਜੁਲ ਕੇ ਕੰਮ ਮਿਲ ਜੁਲ ਕੇ ਕੰਮ ਕਰੋ ਠੀਕ ਹੈ ਆਪਣਾ ਵੀ ਕੋਸਟ ਘਟਾਓ ਵਾਹ ਜੀ ਵਾਹ ਆਪਣੀ ਮਾਰਕੀਟ ਵਧਾਓ ਇੰਡੀਆ ਦੀ ਜਿਹੜੀ ਇਸ ਵੇਲੇ ਮਿਡਲ ਕਲਾਸ ਹੈਗੀ ਜੀ ਇੰਨਾ ਪਰਚੇਜ਼ਿੰਗ ਪਾਵਰ ਉਹਨਾਂ ਦੇ ਹੱਥ ਵਿੱਚ ਹੈਗਾ ਠੀਕ ਹੈ 2-3% ਮਾਰਕੀਟ ਵਧਾਓ ਤੁਸੀਂ ਆਪਣੀ ਪ੍ਰੋਡਕਸ਼ਨ ਡਬਲ ਕਰ ਸਕਦੇ ਇਮੇਜਿਨ ਯਾਨੀ ਪਾਕਿਸਤਾਨ ਇਜ਼ ਮਿਸਿੰਗ ਗੋਲਡਨ ਓਪਰਚੁਨਿਟੀਜ਼ ਵਿਚ ਆਰ ਅਵੇਲੇਬਲ ਤੁਸੀਂ ਦੇਖੋ ਅਮਰੀਕਾ ਵਰਗੇ ਲੋਕ ਯੂਰਪ ਵਰਗੇ ਲੋਕ ਇੰਡੀਆ ਵਿੱਚ ਆ ਕੇ ਵੇਚਣਾ ਚਾਹ ਰਹੇ ਨੇ ਪਾਕਿਸਤਾਨ ਤਾਂ ਸਾਡਾ ਗੁਆਂਢੀ ਹੈਗਾ ਗੁਆਂਢੀ ਹੈ ਔਰ ਨਾਲੇ ਲਿੰਕਸ ਨੇ ਸਾਰੇ ਹਿਸਟੋਰੀਕਲ ਥਿੰਕਿੰਗ ਹੀ ਕਹੇਗੀ ਥਿੰਕਿੰਗ ਇੱਕ ਹੈ ਮੈਂ ਤੁਹਾਡੇ ਘਰ ਰਹਿ ਰਿਹਾ ਆਈ ਐਮ ਫੀਲਿੰਗ ਐਟ ਹੋਮ ਹਾਂ ਲੈਂਗੁਏਜ ਸਿੱਖ ਨੇ ਸਾਡੀ ਸੋਚ ਇੱਕ ਹੈ ਅਸੀਂ ਬੰਦੇ ਵੀ ਤੇ ਇੱਕ ਹੈਗੇ ਬੰਦੇ ਵੀ ਤੇ ਇੱਕ ਹੈ ਬਿਲਕੁਲ ਬਹੁਤ ਬਹੁਤ ਕੋਈ ਹੋਰ ਖਾਸ ਮੈਸੇਜ ਤੁਸੀਂ ਦਵਾਈਆਂ ਦਵਾਈਆਂ ਅੱਛਾ ਉਹ ਇੱਥੋਂ ਸਸਤੀਆਂ ਮਿਲ ਸਕਦੀਆਂ ਨੇ ਇੰਡੀਆ ਇਸ ਵੇਲੇ ਮੈਡੀਕਲ ਟੂਰਿਜ਼ਮ ਨੂੰ ਇੰਨਾ ਵਧਾ ਰਿਹਾ ਹੈ ਵਾਹ ਜੀ ਵਾਹ ਲੋਕ ਆਉਂਦੇ ਨੇ ਬਾਹਰੋਂ ਠੀਕ ਹੈ ਮੇਰੀ ਸਿਸਟਰ ਆਪਣੀ ਠੀਕ ਹੈ ਬੈਂਕਾਕ ਤੋਂ
अपना उन्हों कैंसर से ठीक है शी फॉट कैंसर फॉर 20 ईयर्स 20 ईयर्स हाँ दवाइयाँ सारिया इंडिया तो जांदियां सन वाह जी वाह टेस्ट करवान वास्ते फुल बॉडी स्कैन वो इंडिया आउंदी सी उतों टिकट लैके वाह वाह उन्हें पता की आंदी सी आंदी सी साढ़े उत्थे 60,000 baht का टेस्ट होता है ठीक है 60,000 baht का मतलब इंडिया का 1,20,000 ओके आंदी मेरी 30,000 की टिकट हैगी है ठीक है तो 20,000 का मैं टेस्ट मिलता और ये भी 15% डिस्काउंट और मैं पता है अपना अवनिंदर जी के कई पाकिस्तानी भी आके अपना इलाज कराते ने और मैं गया सा उत्थे डॉक्टर देवी शेट्टी ने जेडे हार्ट का ऑपरेशन करते हैं उन्होंने पाकिस्तानी बच्चे जेडे कॉन्जेनिटल हार्ट प्रॉब्लम पैदा होते हैं वो कई 100 आ चुके ने उन्हों का फ्री इलाज उन्हों का रहना सहना हूँ भी वो कह रहे सन 400 बंदियों की लिस्ट मेरे को पेपर वर्क हो जाए एक उन्होंने कहा कि पाकिस्तान की हुकूमत भी योजे पेशेंट्स नहीं रोकती वो आ जाते हैं सो तारीफ पाकिस्तान की हुकूमत की भी करनी चाहिए कि डिस्पाइट दिस ट्रेड बैन इतने वो इंटरफेयर नहीं करते इस मैं कहना इन इतने ना रुका रोको इन फुल ट्रेड का करो और पाकिस्तान दे विच मैनू मेरे दोस्त दस रहे सन सौराव चंद्र सिंह जेडे खुद बड़े बड़े इंडस्ट्रियलिस्ट ने आई टी के मालिक ने कि साढ़े को हज़ारों लखों जॉब्स ने जी आई सी असी आउटसोर्स करने आई टी के जी उ असी बजाय दूसरों को देन दे असी पाकिस्तान को देन तैयार हाँ यू शुड ओनली बी रेडी फॉर दैट रेडी टू एक्सेप्ट सो सर वुड यू से दैट पाकिस्तान नू तुसी एडवाइज यही करोगे ना कि थिंक रैशनली थिंक इन यूर बेस्ट इंट्रस्ट एंड नॉर्मलाइज ट्रेड विद इंडिया नॉर्मलाइज रिलेशन विद इंडिया नॉर्मलाइज रिलेशन बिल्कुल लिव एंड लेट लिव लेट लिव मज़ा वखनिया चीज़ा वो होनी भी वखनिया चाहिए हाँ बिल्कुल हाँ तो ठीक है सर आज थोड़े को और थोड़ी मेहमान नवाजी का मैं सारे के सामने कहना आई एम फीलिंग एट होम थैंक यू सो मच बेगम इन्होंने उन्होंने बेटर उन्होंने बेटी या सारे बैठ के असी गप्पा शप्पा लाने अपनी अपनी माझे वाली पंजाबी दे इस जो बड़ा मज़ा आता है जी अलबत्ता जिथे भी मैं गया महाराष्ट्रियन कोई होर एवरी वे दे हैव बीन सो वार्म एंड वेलकमिंग जी सर थैंक यू वेरी मच फॉर योर काइंड हॉस्पिटैलिटी और तुसी अज सानू शेयर कीते अपनी एडवाइस टू पाकिस्तान थैंक यू थैंक यू सर थैंक यू सो मच